joining me now are two people who provide support to the Punjabi community for people who have been victims of mental health, for people who are going through mental health issues, and ਉਹ ਆਪਣੇ experience through ਸਾਨੂੰ ਦੱਸੂਗੇ ਕਿ exactly what happened to them, what support they provide, why there is a lack of support, and also what you can do if you think someone's going through mental health problems and you think that there might be a critical stage, and who you can reach out to. So joining me now are Binnie and Gurj. ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। Binnie ਜੀ, ਪਹਿਲਾਂ ਤੁਸੀਂ ਦੱਸੋ ਜੋ ਤੁਹਾਡੀ ਆਰਗੇਨਾਈਜੇਸ਼ਨ ਹੈਗੀ ਆ ਪੰਜਾਬੀ ਸਬਸ, ਉਹ ਕੀ ਆ ਐਗਜ਼ੈਕਟਲੀ ਐਂਡ ਉਹ ਕੀ ਕਰਦੀ ਆ? ਹਾਂਜੀ, ਪੰਜਾਬੀ ਸਬਸ ਸਪੋਰਟ ਗਰੁੱਪ ਆ ਜੀ। ਜੇ ਕਿਸੇ ਲਈ ਕਿ ਸੁਇਸਾਈਡ ਨਾਲ ਕੋਈ ਮੁੱਕਾ ਆ ਤਾਂ ਉਹ ਕਿੱਥੋਂ ਸਪੋਰਟ ਲੈ ਸਕਦੇ ਆ, ਤਾਂ ਜਿਹੜੇ ਉਹਨਾਂ ਵਰਗੇ ਆ ਉੱਦਾਂ ਦੇ ਬੰਦਿਆਂ ਨਾਲ ਫਿਰ ਮਿਲ ਸਕਦੇ ਆ ਤੇ ਗੱਲਾਂ ਕਰ ਸਕਦੇ ਆ ਕਿ ਫਿਰ ਮਨ ਹਲਕਾ ਕਰ ਸਕਦੇ ਆ ਕਿ ਆਪਣੀ ਕਮਿਊਨਿਟੀ ਦੇ ਵਿੱਚ ਸਪੋਰਟ ਸੁਇਸਾਈਡ ਸਪੋਰਟ ਘੱਟ ਆ ਕਿਉਂਕਿ ਲੋਕ ਗੱਲਾਂ ਨਹੀਂ ਕਰਨੀਆਂ ਚਾਹੁੰਦੇ, ਤਾਂ ਇਹ ਆ। Gurj, why do you think there's a lack of support for people who, especially for people who've taken their own lives and their families? There's a stigma that surrounds suicide, so it prevents those that are left behind needing the help and reaching out for support. So there's that, and there's a shame attached to it as well. So people are reluctant to go out and reach out for help. Binnie, ਤੁਸੀਂ ਜਦੋਂ ਜੁਆਇਨ ਕੀਤਾ ਸਬਸ, ਤੁਸੀਂ ਤਾਂ ਕੀਤਾ ਕਿ ਤੁਹਾਡੀ ਇੱਕ ਪਰਸਨਲ ਸਟੋਰੀ ਆ, ਸੋ ਉਹਦੇ ਵਿੱਚ ਤੁਸੀਂ ਥੋੜ੍ਹਾ ਸਾਡੇ ਆਡੀਅנס ਨਾਲ ਸ਼ੇਅਰ ਕਰੋ। ਹੈਗੀ ਤਾਂ it's a distressing story, but I think it's one we need to hear because people can be going through it now and they might want to reach out, and we need to listen to what you've got to say. So please ਸਾਨੂੰ ਮਾੜੇ ਦੱਸੋ ਜੀ ਕਿ ਤੁਹਾਡੇ ਨਾਲ ਕੀ ਹੋਇਆ ਸੀ। ਹਾਂਜੀ, ਮੈਨੀ ਮੇਰਾ ਮੁੰਡਾ ਸੀਗਾ ਜੀ, 2 ਕੁੜੀਆਂ ਤੋਂ ਛੋਟਾ ਆ ਜੀ, ਤਾਂ 17 ਸਾਲਾਂ ਦਾ ਸੀਗਾ ਜੀ, ਤਾਂ ਸਾਰਾ ਕੁਛ ਵਧੀਆ ਚੱਲਦਾ ਸੀ, ਕੰਮਕਾਰ ਸਾਡਾ ਵਧੀਆ ਚੱਲਦਾ ਸੀ, ਨਿਆਣੇ ਸੋਹਣੇ ਪੜ੍ਹਦੇ ਸੀ, ਕਿੰਗ ਐਡਵਰਡ ਸਕੂਲ ਜਾਂਦਾ ਸੀਗਾ, ਪੜ੍ਹਾਈ ਨੂੰ ਬਹੁਤ ਹੁਸ਼ਿਆਰ ਸੀਗਾ, ਤਾਂ ਕੋਈ ਪੈਸੇ ਧੇਲੇ ਦੀ ਕਮੀ ਨਹੀਂ ਸੀ, ਕੋਈ ਪਿਆਰ ਦੀ ਕਮੀ ਨਹੀਂ ਸੀਗੀ, ਤਾਂ ਸਾਰਾ ਕੁਛ ਨਾਲੇ ਕੋਈ ਮਾਨਸਿਕ ਬਿਮਾਰੀ ਦਾ ਵੀ ਕੋਈ ਸ਼ਿਕਾਰ ਨਹੀਂ ਸੀ ਦੀਦਾ। ਕੋਈ ਨਿਸ਼ਾਨ ਨਹੀਂ ਸੀ ਕਿ ਹਨਾ ਏਦਾਂ ਨਹੀਂ ਕਿ ਬਚਪਨ ਤੋਂ ਬਿਮਾਰ ਸੀ ਜਾਂ ਏਦਾਂ ਕੁਝ ਸੀਗਾ ਜਾਂ ਕੋਈ ਔੜੀਆਂ ਗੱਲਾਂ ਕਰਦਾ ਸੀ ਏਦਾਂ ਕੁਝ? ਹਾਂਜੀ, ਕੋਈ ਨਹੀਂ ਸੀ ਇੱਦਾਂ ਦਾ ਸ਼ਿਕਾਰ ਉਹਨੂੰ ਕਿ ਸਾਨੂੰ ਦੀਦਾ ਹੁੰਦਾ ਕਿ ਕੋਈ ਗੱਲ ਹੈ ਇਸ ਮੁੰਡੇ ਨੂੰ ਕਿ ਇਹ ਖਾਣੋਂ ਹਟ ਗਿਆ ਜਾਂ ਪੀਣੋਂ ਹਟ ਗਿਆ ਜਾਂ ਆਦਤਾਂ ਬਦਲ ਗਈਆਂ। ਹਾਂਜੀ, ਕੁਛ ਵੀ ਨਹੀਂ ਸੀਗਾ। ਤਾਂ ਜਿੱਦਾਂ ਮੰਡਾ ਸੀਗਾ ਤਾਂ ਸਾਰੇ ਵੀਕ ਦਾ ਪਲਾਨ ਸਾਨੂੰ ਦੱਸਦਾ ਸੀ ਕਿ ਮੈਂ ਸਕੂਲੇ ਲੇਟ ਆਉਣਾ ਆ, ਮੈਂ ਨਿਆਣਿਆਂ ਦੀ ਹੈਲਪ ਕਰਨੀ ਆ ਉਹਨਾਂ ਦੇ ਐਗਜ਼ਾਮਸ ਦੇ ਨਾਲ, ਤਾਂ ਮੈਨੂੰ ਦੱਸਦਾ ਸੀ ਫਿਰ ਮੈਂ ਸਕੂਲੋਂ ਚੱਕ ਲਊਂਗੀ। ਤਾਂ ਦੇਖ ਲਾ ਜੇ ਸਾਰੇ ਵੀਕ ਦਾ ਪਲਾਨ ਬਣਾਉਂਦਾ ਆ ਤਾਂ ਫਿਰ ਦੂਏ ਦਿਨ ਜਾ ਕੇ ਜਿੱਦਾਂ ਸਕੂਲੋਂ ਆਇਆ ਤਾਂ ਅਸੀਂ ਸਾਰੇ ਕੰਮਾਂ ਕਾਰਾਂ 'ਤੇ ਸੀ, ਤਾਂ ਸਕੂਲੋਂ ਆ ਕੇ ਜਿੱਦਾਂ ਫਿਰ ਆਪਣਾ ਆਪ ਸੁਇਸਾਈਡ ਕਰ ਲਿਆ। ਸਾਨੂੰ ਕੋਈ ਪਤਾ ਨਹੀਂ ਕਿਹੜੀ ਗੱਲ ਹੋਈ, ਉਹਦੇ ਦਿਮਾਗ 'ਚ ਕੀ ਗੱਲ ਆਈ, ਤਾਂ ਫਿਰ ਜਿੱਦਾਂ ਜਦੋਂ ਉਹਦਾ ਡੈਡੀ ਘਰ ਆਇਆ ਉਹਨੇ ਆ ਕੇ ਦੇਖਿਆ ਕਿ ਇਹ ਗੱਲ ਹੋ ਗਈ ਆ। ਕੋਈ ਅਕਸਰ ਜਿਹੜਾ ਆਪਾਂ ਦੇਖਦੇ ਹਾਂ, ਕੋਈ ਨਿਊਜ਼ 'ਚ ਸੁਣਦੇ ਹਾਂ ਕਿ ਕੋਈ ਨਾ ਕੋਈ ਚਿੱਠੀ ਛੱਡ ਕੇ ਜਾਂਦਾ ਆ, ਇੰਡੀਆ 'ਚ ਤਾਂ ਇੱਦਾਂ ਹੀ ਹੁੰਦਾ ਆ, ਜਾਂ ਕੋਈ ਨਾ ਕੋਈ ਉਹਦੇ ਫੋਨ 'ਚੋਂ ਕੋਈ ਮੈਸੇਜ ਲੱਭਿਆ ਜਾਂ ਉਹਨੇ ਕੋਈ ਇੱਦਾਂ ਦੀ ਪ੍ਰੋਬਲਮ ਸੀ ਜੋ ਨਹੀਂ ਦੱਸ ਸਕਿਆ, ਇੱਦਾਂ ਦਾ ਕੁਛ ਨਹੀਂ ਲੱਭਿਆ ਤੁਹਾਨੂੰ? ਨਹੀਂ ਭਾਜੀ, ਜਿੱਦਾਂ ਪੁਲਿਸ ਦਾ ਇਨਵੈਸਟੀਗੇਸ਼ਨ ਹੋਇਆ ਸੀ ਕਿ 18 ਸਾਲਾਂ ਤੋਂ ਛੋਟਾ ਸੀ ਕਰਕੇ, ਤਾਂ ਉਹਦੇ ਵਿੱਚ ਕੁਛ ਨਹੀਂ ਲੱਭਿਆ, ਨਾ ਉਹਦਾ ਨੈਗੇਟਿਵ ਸੋਸ਼ਲ ਮੀਡੀਆ 'ਤੇ ਕੁਛ ਲੱਭਿਆ, ਨਾ ਉਹਦਾ ਨੈਗੇਟਿਵ ਸਕੂਲੇ ਕੁਛ ਲੱਭਿਆ। ਤਾਂ ਫਿਰ ਮੀਡੀਆ ਜਿੱਦਾਂ ਸੋਚਦੇ ਸੀ ਸ਼ਾਇਦ ਇਹਨੂੰ ਐਗਜ਼ਾਮਸ ਦੀ ਸਟਰੈਸ ਹੁੰਦੀ, ਐਗਜ਼ਾਮਸ ਵੀ ਉਹਨੂੰ ਪਾਸ ਕੀਤੇ ਸੀਗੇ ਕਿ ਉਹਨੂੰ ਸਟਰੈਸ ਨਹੀਂ, ਉਹਨੂੰ ਯੂਨੀਵਰਸਿਟੀ ਵੀ ਜਿਹੜੀ ਉਹ ਚਾਹੁੰਦਾ ਸੀਗਾ ਉਹ ਵੀ ਮਿਲੀ ਸੀ, ਪਰ ਅਸੀਂ ਵੀ ਸਪੋਰਟ ਕਰਦੇ ਸੀ ਕਿ ਮੈਂ ਨਹੀਂ, ਜਿੱਥੇ ਤੂੰ ਜਾਣਾ ਚਾਹੁੰਦਾ ਆ ਤੂੰ ਉੱਥੇ ਜਾ, ਲਾਗੇ ਜਾਣਾ ਲਾਗੇ ਰਹਿ, ਦੂਰ ਜਾਣਾ ਦੂਰ ਜਾ, ਜੋ ਤੁਸੀਂ ਖੁਸ਼ ਆ ਉਹ ਕੋਰਸ ਕਰ। ਤਾਂ ਇੱਦਾਂ ਨਹੀਂ ਸੀ ਕਿ ਪ੍ਰੈਸ਼ਰ ਸੀਗਾ ਕਿਸੇ ਗੱਲ ਦਾ। ਤਾਂ ਇਹ ਤੋਂ ਹੀ ਪਤਾ ਲੱਗਦਾ ਆ ਕਿ ਇਹ ਸੁਇਸਾਈਡ ਸੀ। ਜਿੱਦਾਂ ਫੋਨ ਦੇ ਵਿੱਚੋਂ ਜਿੱਦਾਂ ਕੁਛ ਵੈਬਸਾਈਟ ਇੱਕ ਵਾਰੀ ਗਿਆ ਸੀਗਾ ਦੇਖਣ ਨੂੰ ਕਿ ਕਿੱਦਾਂ ਕੁਛ ਕਰਨਾ, ਤਾਂ ਇਹ ਤੋਂ ਪਤਾ ਲੱਗਦਾ ਕਿ ਸੁਇਸਾਈਡ ਸੀ। ਉੱਦਾਂ ਕੋਈ ਨੋਟ ਨਹੀਂ ਸੀ, ਕਿਉਂਕਿ ਨੋਟ ਤਾਂ ਨਹੀਂ ਸੀਗਾ ਕਿ ਉਹਦੇ ਦਿਮਾਗ 'ਚ ਵੀ ਨਹੀਂ ਸੀਗਾ ਕਿ ਮੈਂ ਇਹ ਕੰਮ ਕੱਲ੍ਹ ਨੂੰ ਕਰਨਾ ਆ। ਇਹ ਸੁਇਸਾਈਡ ਦੀ ਬਿਮਾਰੀ ਐਸੀ ਆ ਜਿਹੜੀ ਇਹਦਾ ਕਹਿੰਦੇ ਨਿਸ਼ਾਨ ਦਿਮਾਗ ਦੇ ਵਿੱਚ ਲੱਗ ਜਾਂਦਾ ਆ, ਫਿਰ ਹਟਾਉਣਾ ਬਹੁਤ ਔਖਾ ਆ। ਜੇ ਤੁਸੀਂ ਕਿਸੇ ਨੂੰ ਦੱਸੋਗੇ ਤਾਂ ਇਹਦਾ ਇਲਾਜ ਹੈਗਾ ਆ।
Right. ਜੇ ਤੁਸੀਂ ਮਾਂ ਪੇ ਨੂੰ ਫਰੈਂਡ ਨੂੰ ਕਿਸੇ ਨੂੰ ਵੀ ਦੱਸ ਦਿਓ ਇਹਦਾ ਇਲਾਜ ਹੈਗਾ ਆ ਕਿ ਤੁਸੀਂ ਡਾਕਟਰ ਤੁਹਾਨੂੰ ਕਿਸੇ ਤਰ੍ਹਾਂ ਦੀ ਦਵਾ ਦੇ ਸਕਦਾ ਆ ਕਿਉਂਕਿ ਇਹ ਬਿਮਾਰੀ ਜਿਹੜੀ ਹੈ ਦਿਮਾਗ ਦੇ ਵਿੱਚੋਂ ਹੀ ਲੱਗ ਜਾਂਦੀ ਆ Gurjit, you've got something similar. I mean, you went through a similar experience. Please share with our viewers, as hard as it's going to be, but exactly what happened. So I lost my husband to suicide on the 18th of September 2015. It was completely unexpected. Jazz was an intelligent individual. He was a solicitor. He was incredibly witty, fearless, and quite a proud man. He was introverted, but he revelled in the right company. Yeah. He enjoyed watching sports like most people do. He enjoyed listening to music, reading books. And we had made plans. So it wasn't, I mean, that weekend we had made plans to go to my parents' house. We had made plans for Christmas. We were going to go through our second round of fertility treatment. So it's not like we didn't have plans, and he was feeding into all these plans. So when he took his life, it was completely unexpected, and the chaos that it caused in the aftermath, it's undescribable. Was there any sort of now you look back, was there any indications or anything, or did he mention anything to you? Did anyone mention anything to you? Was he telling you there's any sort of pressure? No, and that's Jazz was always the helper. So people would go to him for help. He always had a smile on his face. There was nothing. Looking back now, I couldn't see any signs. I've overanalyzed conversations that we've had between ourselves. Yeah. You must sit there every day, right? And you must have. ਤੁਸੀਂ ਰੋਜ਼ ਇਹੀ ਸੋਚ ਹੋਣੇ ਆ ਕਿ ਸ਼ਾਇਦ ਉਹ ਕੋਈ ਸਾਨੂੰ ਕੁਝ ਕਿਹਾ ਸੀ ਆਪਾਂ ਉਹਨੂੰ ਹੈਲਪ ਕਰ ਦਿੰਦੇ ਏਦਾਂ but ਤੁਸੀਂ ਦੋਨੋਂ ਕਹਿ ਰਹੇ ਹੋ there's nothing like that at all. There was no signs, and that's what it's like the what ifs, if onlys, and why. That's what you're stuck with, because why you'll never know why he took his own life, because he didn't leave a note, and would the note really have helped? It probably wouldn't. It would just show his state of mind at that time. If only we had done this, but we didn't. The outcome doesn't change. So, ਸਾਡੀ community ਵਿੱਚ in these sort of situations, ਜਦੋਂ ਲੋਕ ਅਫਸੋਸ ਵੀ ਕਰਨ ਆਉਂਦੇ ਆ, there's not much support at all, because ਲੋਕ ਤਾਂ ਇਹੀ ਸੋਚਦੇ ਆ ਕਿ ਇਹਨਾਂ ਦੇ ਘਰ 'ਚ ਕੋਈ ਗੱਲ ਹੋਈ ਹੋਣੀ ਆ, ਕੋਈ ਪ੍ਰੋਬਲਮ ਹੋਣੀ ਆ, ਕੋਈ ਤੰਗ ਕਰਦੇ ਹੋਣੇ ਆ, like ਹੁਣ ਲੋਕ ਇਹੀ ਸੋਚਦੇ ਹੋਣੇ ਕਿ ਹਾਂ ਇਹਨਾਂ ਦੀ ਆਪਸ ਵਿੱਚ ਬਣੀ ਨਹੀਂ, ਉਹ ਦੁਖੀ ਹੋਣਾ। ਤੁਹਾਡੇ ਬਾਰੇ ਇਹ ਸੋਚਦੇ ਹੋਣੇ ਕਿ ਹਾਂ ਪ੍ਰੈਸ਼ਰ ਪਾਤੀ ਮੁੰਡੇ ਤੇ ਜ਼ਿਆਦਾ ਹੈ ਨਾ, ਜਾਂ ਕੁਛ ਇੱਦਾਂ ਹੋਇਆ, ਜਾਂ ਕੋਈ ਇੱਦਾਂ ਦੀ ਗੱਲਾਂ ਕਰਦੇ ਆ, ਕੋਈ ਕੁੜੀ ਦਾ ਚੱਕਰ ਆ ਜੀ, ਜਾਂ ਕੋਈ ਨਸ਼ਾ ਕਰਦਾ, but actually it is nothing like that. So ਆਪਣੀ ਕਮਿਊਨਿਟੀ ਨੂੰ ਸਪੋਰਟ ਕਰਨ ਦੇ ਬਜਾਏ ਉਹ ਐਕਚੁਅਲੀ ਤੁਹਾਡੇ ਉੱਤੇ ਵੀ ਪ੍ਰੈਸ਼ਰ ਪਾ ਦਿੰਦੇ। ਜਿਹੜੇ ਬੰਦੇ ਰਹਿ ਵੀ ਜਾਂਦੇ, ਹਰ ਬੰਦਾ ਆਪ ਸੋਚਦਾ, you probably sit there doubting yourself and thinking, God, I need support here, and instead I'm, almost being blamed for it. And so I just wonder, like, what is the aftermath like? What is ਕੀ ਰਹਿ ਜਾਂਦੇ ਆ after emotion, ਕੀ ਰਹਿੰਦੇ, ਕੀ feelings ਰਹਿ ਜਾਂਦੇ ਆ? ਬਹੁਤ ਔਖਾ ਹੁੰਦਾ ਭਾਜੀ, ਇਹ ਚੱਲਣਾ ਬਹੁਤ ਔਖਾ ਹੁੰਦਾ ਹੈ। ਇੱਕ ਤੁਹਾਨੂੰ ਪਤਾ ਨਹੀਂ ਹੁੰਦਾ ਕੀ ਹੋਇਆ, ਕਾਹਤੇ ਹੋਇਆ, ਤਾਂ ਤੁਸੀਂ ਆਪ ਕੁਐਸਚਨ ਪੁੱਛਦੇ ਆ, ਲੋਕ ਤੁਹਾਨੂੰ ਪੁੱਛਦੇ ਆ ਕਿ ਕੁਛ ਤਾਂ ਹੋਇਆ ਹੋਊਗਾ, ਕਿ ਕੁਛ ਤੁਹਾਨੂੰ ਦਿਸਿਆ ਨਹੀਂ, ਕਿ ਕੁਛ ਹੈ ਨਾ। ਫਿਰ ਤੁਸੀਂ ਫੀਲ ਕਰਦੇ ਆ ਕਿ ਲੋਕ ਤੁਹਾਨੂੰ ਵੀ ਜੱਜ ਕਰਦੇ ਆ ਕਿ ਇਹਨਾਂ ਦੇ ਘਰ ਦੀ ਕੋਈ ਗੱਲ ਹੋਊਗੀ, ਜਾਂ ਪਰ 5 ਸਾਲ ਹੋ ਗਏ ਆ, ਸਾਨੂੰ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਕਿ ਕਾਹਤੇ ਇੱਦਾਂ ਹੋਈ ਆ ਤਾਂ ਕਾਹਤੇ ਨਹੀਂ। ਇਹ ਇਹਨਾਂ ਦੀ ਗੱਲ ਲੋਕ ਕਰਨੀ ਵੀ ਨਹੀਂ ਚਾਹੁੰਦੇ, ਹੈ ਨਾ, ਕਿ ਸੁਸਾਈਡ ਦੀ ਗੱਲ ਕੋਈ ਕਰਨੀ ਵੀ ਨਹੀਂ ਚਾਹੁੰਦਾ ਬਹੁਤ। ਪਰ ਮੈਨੂੰ ਸੀਗਾ ਕਿ ਮੈਂ ਤਾਂ ਨਹੀਂ ਇਹ ਚੁੱਪ ਕਰਕੇ ਝੱਲਣੀ, ਹੈ ਨਾ, ਕਿ ਮੈਂ ਨਹੀਂ ਇੱਦਾਂ ਹੋ ਸਕਦੀ ਕਿ ਕਿਸੇ ਹੋਰ ਨਾਲ ਨਾ ਇਹ ਦੁੱਖ ਹੋਵੇ ਜੋ ਮੇਰੇ ਨਾਲ ਹੋਇਆ। ਅਤੇ ਮੈਨੂੰ ਇੰਪੋਰਟੈਂਟ ਸੀਗਾ ਕਿ ਮੈਂ ਬਾਹਰ ਜਾ ਕੇ ਦੇਖਾਂ ਹੋਰ ਦੁਨੀਆ ਨੂੰ ਕਿੰਨੀਆਂ ਨੂੰ ਹੋਇਆ ਆ। ਮੈਂ ਸਰਪ੍ਰਾਈਜ਼ ਸੀ, ਸਾਡੇ ਘਰ ਦੇ ਵਿੱਚ, ਫੈਮਲੀਆਂ ਦੇ ਵਿੱਚ ਕਿੰਨੇ ਲੋਕਾਂ ਨੇ ਸਟੋਰੀਆਂ ਦੱਸੀਆਂ ਕਿ ਸਾਨੂੰ ਫਲਾਨਾ ਜਾਣਦਾ, ਜਾਂ ਸਾਨੂੰ ਕੋਈ ਜਾਣ। ਅੱਗੇ ਕਦੇ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ, ਕਿ ਲੋਕ ਲੁਕੋ ਰੱਖਦੇ ਆ, ਹੈ ਨਾ, ਕਿ ਲੋਕ ਸਮਝਦੇ ਕਿ ਨਹੀਂ ਆਪਾਂ ਘਰ ਦੀ ਗੱਲ ਬਾਹਰ ਨਹੀਂ। ਹਾਂਜੀ, ਐਕਚੁਅਲੀ ਇਨ ਆਵਰ ਕਮਿਊਨਿਟੀ, even if ਆਪਾਂ ਇੰਡੀਆ ਤੋਂ ਵੀ ਦੇਖੀਏ, then we have this in films, ਹੈ ਨਾ, ਗਾਣਿਆਂ 'ਚ ਹੁੰਦਾ ਸਾਡਿਆਂ 'ਚ, and also ਫੈਮਲੀਆਂ 'ਚ ਹੁੰਦਾ। ਪਹਿਲਾਂ used to be the methods change। ਹੁਣ ਕਿੰਨੀ ਵਾਰੀ ਆਪਾਂ ਜੋਕ ਵਿੱਚ ਵੀ ਲੋਕਾਂ ਨੇ ਕਿਹਾ, ਜੇ ਤੁਸੀਂ ਕਿਸੇ ਨਾਲ ਲੜਦੇ ਆ, ਕਿ ਮੈਂ ਗੱਡੀ ਥੱਲੇ ਸਿਰ ਦੇ ਦੇਣਾ, ਹੈ ਨਾ। ਪੁਰਾਣੇ ਜੋ ਲੋਕ ਹੈ ਸਾਡੇ ਬੀਬੀ ਬਾਬਾ ਇੱਦਾਂ ਹੀ ਕਹਿੰਦੇ ਹੁੰਦੇ ਸੀ, ਮਤਲਬ ਮਜ਼ਾਕ ਇੱਕ ਕਿਸਮ ਦਾ ਬਣਾਇਆ। ਇਟਸ almost as if it's used as a threat and a way out of a situation, ਕਿ ਮੈਂ ਇੰਨੀ ਦੁਖੀ ਹੋਈ ਹੂੰ, ਮੈਂ ਆਹ ਕਰ ਲੈਣਾ, ਮੈਂ ਆਪਣੇ ਆਪ ਨੂੰ ਅੱਗ ਲਾ ਲੈਣੀ ਆ, ਇੱਦਾਂ ਦੀਆਂ ਗੱਲਾਂ ਕਰਦੇ ਆ।
ਪਰ ਆਪਾਂ ਇਸ ਚੀਜ਼ ਨੂੰ ਸਮਝਦੇ ਨਹੀਂ ਕਿ ਇਹ ਸਿਰਫ ਗੱਲਾਂ ਨਹੀਂ, ਐਕਚੁਅਲੀ ਰਿਐਲਿਟੀ ਵਿੱਚ ਹੁੰਦੀਆਂ ਆ ਔਰ ਤੁਹਾਡੇ ਨਾਲ ਹੋਈਆਂ। ਐਂਡ Gurj, you've been through it as well. Now, out there, if there's people who are ਦੁਖੀ and in our community ਉਹ ਨਹੀਂ ਕਿਸੇ ਨਾਲ ਗੱਲ ਕਰਨਾ ਚਾਹੁੰਦੇ, ਭੈਣ ਜੀ ਕੋਈ ਦੁਖੀ ਆ ਉਹ ਨਹੀਂ ਗੱਲ ਕਰਨਾ ਚਾਹੁੰਦੇ, how can we prevent this? How can we help them and tell them, look, ਕਿ ਆਪਾਂ ਗੱਲ ਕਰੋ ਜਾਂ ਆਪਣੇ ਡਾਕਟਰ ਕੋਲ ਜਾਓ? What are the steps? ਜਾਂ ਕੋਈ ਕਿਸੇ ਦੇ ਫੈਮਿਲੀ ਵਿੱਚ ਲੱਗਦਾ ਕਿ ਹਾਂ ਜੇ ਮੇਰੇ ਫੈਮਿਲੀ ਮੈਂਬਰ ਨੂੰ ਕੋਈ ਇੱਦਾਂ ਦੀ ਬਿਮਾਰੀ ਆ ਕਿ ਕੋਈ ਗਲਤ ਕਦਮ ਨਾ ਉਠਾ ਲਵੇ, then how do we help them? What's the stage? So if you are worried about someone who's at the risk of suicide, Ji. you can get support for yourself to help that person. Ji. So when you are talking to the person, listen but don't judge. So ask open-ended questions. So for that person to open up, you want them to feel trusted, that they're talking to a trusted person. Yeah. So it's gauging them in the conversation, putting them at ease. It's also making them feel, it's at that moment in time when somebody takes their life, they feel like they're a burden. So you want to make them feel that they're valued, that they're loved, that they're important to you, that you care about them. And it might be at the end of the conversation, you then signpost them to different charities or take them to the GP, or equally you can help that person make that phone call you can help that person make that phone call with them to take that first step to get help. So that's what I would say. So if somebody approaches you, don't dismiss it, yeah. And don't start using words like, kamalaya, sadaya, because if that person's already having negative thoughts and feelings, then you calling them mad or stupid is not gonna, it's just going to reinforce those negative feelings. And if you're that trusted person, so imagine coming up to you and saying all that stuff, actually trusting you, and then afterwards saying that you're a gumlan to die, they're not going to go, they'll be reluctant to get help from someone else. ਭੈਣ ਜੀ ਆਪਾਂ ਅਕਸਰ ਦੇਖਦੇ ਆ ਹੈਨਾ ਕਿ ਜਦੋਂ ਇੱਦਾਂ ਦੀ ਵਾਕਿਆ ਹੁੰਦੀ ਤਾਂ ਲੋਕ ਫਿਰ ਬਾਅਦ 'ਚ ਇੱਦਾਂ ਕਹਿੰਦੇ ਹੀ ਆ, ਜਿੱਦਾਂ ਗੁਰਜੀਤ ਨੇ ਕਿਹਾ ਕਿ ਹਾਂ ਬਈ ਉਹ ਤਾਂ ਬਈ ਬਾਜਾ ਹੋਣਾ, ਕਮਲਾ ਹੋਣਾ, ਸਦਾਈ ਹੋਣਾ ਆ, ਹੈਨਾ। ਬਟ ਐਕਚੁਅਲੀ ਦੈਟਸ ਨੋਟ ਦ ਕੇਸ। ਇਹ ਇੱਕ ਬਿਮਾਰੀ ਆ, ਹੈਨਾ। ਜੋ ਇਹ ਸੋਚਾਂ ਆਉਂਦੇ ਆ, ਇਹ ਤਾਂ ਹੁਣ ਸਾਨੂੰ ਡਾਕਟਰ ਵੀ ਦੱਸਦੇ ਆ ਕਿ ਐਕਚੁਅਲੀ ਇਹ ਇੱਕ ਬਿਮਾਰੀ ਆ ਅਤੇ ਇਹਦਾ ਇਲਾਜ ਹੋ ਸਕਦਾ। ਜਿੱਦਾਂ ਗੁਰਜੀਤ ਨੇ ਕਿਹਾ ਦਾ, ਉਹਨਾਂ ਨੂੰ ਕਿਸੇ ਨੂੰ ਕਹੋ ਕਿ ਸਾਡੇ ਨਾਲ ਗੱਲਬਾਤ ਕਰੇ ਤਾਂ ਵੈਲਿਊ ਕਰੋ, ਐਂਡ ਦੈਟਸ ਵਾਟ ਯੂ ਡੂ ਨਾਓ। ਮੇਰਾ ਖਿਆਲ ਤੁਸੀਂ ਵੀ ਹੁਣ ਇਹੀ ਚੀਜ਼ ਕਰਦੇ ਆ ਕਿ ਜਿਹੜੇ ਲੋਕਾਂ ਦੇ ਉੱਤੇ ਇੱਦਾਂ ਦੀ ਪ੍ਰੈਸ਼ਰ ਆ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਉਹਨਾਂ ਦੇ ਜੋ ਨੈਗੇਟਿਵ ਥੋਟਸ ਆ ਉਹ ਹੈਡ 'ਚੋਂ ਕੱਢਦੇ ਆ। ਸਾਡਾ ਜਿਹੜਾ ਸੁਇਸਾਈਡ ਸਪੋਰਟ ਗਰੁੱਪ ਅਸੀਂ ਚਲਾਉਂਦੇ ਆ ਉਹ ਹੈਗਾ ਜ਼ਿਆਦਾ ਜਿੱਦਾਂ ਕਿ ਜਿਹਦਾ ਕੋਈ ਸੁਇਸਾਈਡ ਨਾਲ ਮੁੱਕਾ ਆ ਕਿ ਉਹ ਫੈਮਿਲੀ ਮੈਂਬਰਸ ਉਹਨਾਂ ਫੈਮਿਲੀ ਮੈਂਬਰਸ ਲੈ, ਤਾਂ ਜਿੱਦਾਂ ਤੁਸੀਂ ਗੱਲ ਕਰਕੇ ਬੰਦੇ ਦਾ ਮਨ ਹਲਕਾ ਹੁੰਦਾ ਨਾਲ ਤੁਸੀਂ ਸ਼ੇਅਰ ਕਰਦੇ ਸਟੋਰੀਆਂ, ਫਿਰ ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਇਕੱਲੇ ਨਹੀਂ, ਹੈ ਨਾ, ਕਿ ਤੁਸੀਂ ਇਹ ਦੁੱਖ ਇਕੱਲਾ ਨਹੀਂ, ਤੁਸੀਂ ਵਡਾਉਂਗੇ ਇਹ ਦੁੱਖ ਕਿਸੇ ਦੇ ਨਾਲ ਤਾਂ ਹੋਰ ਬਹੁਤਿਆਂ ਨੂੰ ਵੀ ਹੋਇਆ ਆ ਕਿ ਤੁਸੀਂ ਤੁਹਾਡੇ ਇਕੱਲਿਆਂ ਨਾਲ ਨਹੀਂ ਹੋਇਆ। ਸੋ ਉਹਦਾ ਮਤਲਬ ਸਪੋਰਟ ਗਰੁੱਪ ਤਾਂ ਇਹ ਆ ਜਿਹੜਾ ਅਸੀਂ ਚਲਾਉਂਦੇ। ਤੁਹਾਡਾ ਬਹੁਤ ਬਹੁਤ ਥੈਂਕ ਯੂ ਕਿ ਤੁਸੀਂ ਆਏ ਆ ਇੱਥੇ, ਐਂਡ ਥੈਂਕ ਯੂ, ਬਹੁਤ ਹਿੰਮਤ ਲੱਗਦੀ ਆ ਚੀਜ਼ਾਂ ਬਾਰੇ ਗੱਲਾਂ ਕਰਨ ਲਈ। ਥੈਂਕ ਯੂ ਫॉर ਬ੍ਰੇਕਿੰਗ ਦ ਟੈਬੂਜ਼। ਆਪਾਂ ਇਹ ਸ਼ੋਅ ਤਾਂ ਹੀ ਖੋਲ੍ਹਿਆ ਤਾਂ ਕਿ ਆਪਾਂ ਉਹ ਚੀਜ਼ਾਂ ਬਾਰੇ ਗੱਲਾਂ ਕਰੀਏ ਜੋ ਸਾਡੀ ਕਮਿਊਨਿਟੀ ਆਮ ਤੌਰ 'ਤੇ ਨਹੀਂ ਕਰਦੀ। ਐਂਡ ਫॉर ਐਨੀਵਨ sitting there watching and has been affected by suicide or knows someone who has, there are numbers scrolling across, ਇਹਨਾਂ ਦੇ ਨੰਬਰ ਵੀ ਆ ਰਹੇ ਆ, ਇਹਨਾਂ ਦੇ ਕੰਟੈਕਟ ਨੰਬਰ ਵੀ ਆ ਰਹੇ ਆ। ਦੇਖੋ, ਜੇ ਤੁਹਾਡੇ ਨਾਲ ਇਹ ਵਾਪਰ ਚੁੱਕੀ ਆ ਜਾਂ ਤੁਹਾਨੂੰ ਕਿਸੇ ਚੀਜ਼ ਦਾ ਇੱਦਾਂ ਲੱਗਦਾ ਕਿ ਤੁਹਾਡੇ ਉੱਤੇ ਪ੍ਰੈਸ਼ਰ ਆ, ਡੋਂਟ ਸਿਟ ਦੇਅਰ। ਇਹ ਨਾ ਸੋਚੋ ਕਿ ਤੁਸੀਂ ਇਕੱਲੇ ਹੀ ਭਲਵਾਨ ਆ ਐਂਡ ਤੁਸੀਂ ਹੈਂਡਲ ਕਰ ਸਕਦੇ ਆ। ਬਟ ਸਪੋਰਟ ਗਰੁੱਪ ਹੈਗੇ ਆ, ਇੱਥੇ ਲੋਕ ਹੈਗੇ ਜਿਨ੍ਹਾਂ ਨਾਲ ਖੁਦ ਵਾਪਰ ਚੁੱਕੀ ਆ ਅਤੇ ਉਹਨਾਂ ਨੂੰ ਪਤਾ ਕਿ ਤੁਸੀਂ ਕਿਹੜੇ ਹਾਲਾਤ ਵਿੱਚ ਆ ਇਸ ਵੇਲੇ। ਸੋ ਪਲੀਜ਼ ਰੀਚ ਆਊਟ, ਪਲੀਜ਼ ਗੱਲ ਕਰੋ, ਪਲੀਜ਼ ਹਿੰਮਤ ਕਰੋ। ਅਤੇ ਜੋ ਕੋਈ ਇੱਦਾਂ ਦੀ ਚੀਜ਼ ਕਦੇ ਨਹੀਂ ਮਾੜੀ ਹੁੰਦੀ ਕਿ ਤੁਹਾਨੂੰ ਇੱਦਾਂ ਦਾ ਕੋਈ ਸਟੈਪ ਟੇਕ ਕਰਨਾ ਪਵੇ। ਹਰ ਚੀਜ਼ ਦਾ ਕੋਈ ਨਾ ਕੋਈ ਇਲਾਜ ਹੁੰਦਾ ਆ, ਅਤੇ ਆਪਾਂ ਜੇ ਉਹਦੇ ਬਾਰੇ ਗੱਲਾਂ ਹੀ ਨਹੀਂ ਕਰਾਂਗੇ, ਆਪਾਂ ਪ੍ਰੋਬਲਮ ਬਾਰੇ ਗੱਲਾਂ ਹੀ ਨਹੀਂ ਕਰਾਂਗੇ ਜਾਂ ਐਡਮਿਟ ਹੀ ਨਹੀਂ ਕਰਾਂਗੇ ਸਾਡੇ ਕੋਲ ਪ੍ਰੋਬਲਮ ਆ, ਅਤੇ ਇਹ ਚੀਜ਼ਾਂ ਦਾ ਹੱਲ ਨਹੀਂ ਹੋਣਾ। ਪਰ ਇੱਕ ਵਾਰੀ ਤੁਸੀਂ ਐਡਮਿਟ ਕਰ ਲਓ ਤਾਂ ਫਿਰ ਹਰ ਚੀਜ਼ ਦਾ ਹੱਲ ਹੈਗਾ ਆ। So thank you very much ਜੀ ਤੁਸੀਂ ਆਏ ਆ, and thank you very much, and once again the numbers are scrolling on the screen.